ਮੋਹਾਲੀ ਦੇ 6 ਫੇਜ਼ ਦੇ ਵਿੱਚ ਅੱਜ ਇੰਟੈਂਸਿਵ ਕੇਅਰ ਯੂਨਿਟ ICU ਦਾ ਉਦਘਾਟਨ ਕੀਤਾ ਹੈ। ਲੋਕਾਂ ਦੀ ਸੁਵਿਧਾਵਾਂ ਵਾਸਤੇ ਕਈ ਟੈਕਨੀਕਲ ਜਾਂ ਫਿਰ ਅਪਡੇਟਡ ਜਿਹੜੀ ਚੀਜ਼ ਹੈ ਉਹ ਲੈ ਕੇ ਆਈ ਹੈ ਸਾਡੇ ਨਾਲ ਡਾਕਟਰ ਬਲਬੀਰ ਸਿੰਘ ਨੇ, ਸਿਹਤ ਮੰਤਰੀ। ਡਾਕਟਰ ਸਾਹਿਬ, ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਲੋਕਾਂ ਨੂੰ ਫਾਇਦੇ ਜਿਹੜੇ ਹੋਣ ਵਾਲੇ? ਤੁਸੀਂ ਜਿਹੜਾ ਸ਼ਬਦ ਵਰਤਿਆ ਸੀ ਉਦਘਾਟਨ ਦਾ, ਸਾਡੇ ਮੁੱਖ ਮੰਤਰੀ ਕਰਨਗੇ, ਦੋਨੋਂ ਹੀ ਕਰਨਗੇ, ਹੋਪਫੁਲੀ ਕੱਲ ਹੀ ਕਰਨਗੇ। ਮੇਰੀ ਕੋਸ਼ਿਸ਼ ਹੈ ਕੱਲ ਨੂੰ ਵਰਚੁਅਲ ਹੋ ਜਾਏ ਇਹਦਾ। ਆਈ ਵਾਂਟਡ ਟੂ ਸੈਟੀਸਫਾਈ ਕਿ ਜਿਹੜੀ ਸਰਵਿਸਿਜ਼ ਆ ਸ਼ੁਰੂ ਹੋ ਗਈਆਂ ਸਾਡੀਆਂ, ਆਲਰੇਡੀ ਪੇਸ਼ੈਂਟ ਐਡਮਿਟਿਡ ਆ। ਕੱਲ੍ਹ ਇੱਥੇ ਇੱਕ ਬੱਚਾ ਆਇਆ ਜਿਹਨੂੰ ਮਸਕੂਲਰ ਡਿਸਟ੍ਰੋਫੀ ਹੈਗੀ ਆ, ਡੁਸ਼ਨਸ ਮਸਕੂਲਰ ਡਿਸਟ੍ਰੋਫੀ ਕਹਿੰਦੇ ਆ ਉਹਨੂੰ। ਪ੍ਰੋਗਰੈਸਿਵ ਡਿਸਆਰਡਰ ਹੈ, DMC 'ਚ ਐਡਮਿਟ ਸੀ, ਬਹੁਤ ਮਹਿੰਗਾ ਇਲਾਜ ਸੀ ਔਰ ਜਿਹੜੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ ਸੀ, ਇੱਥੇ ਉਹਦਾ ਫ੍ਰੀ ਇਲਾਜ ਹੋ ਰਿਹਾ। ਸੋ ਇਹੀ ਇਹਦਾ ਪਰਪਜ਼ ਆ। ਜਿੰਨੇ ਸਾਡੇ ਡਿਸਟ੍ਰਿਕਟ ਹੋਸਪਿਟਲ ਆ, ਇਹ ਤਾਂ ਖੈਰ ਮੈਡੀਕਲ ਕਾਲਜ ਆ, ਇਹਦੇ 'ਚ ਤਾਂ ਹੋਣਾ ਚਾਹੀਦਾ ਸੀਗਾ, ਇਟ ਵਾਸ ਲੌਂਗ ਓਵਰਡਿਊ। ਸੋ ਇਹ ਸਾਡਾ ICU ਤਿਆਰ ਹੋ ਗਿਆ ਜੀ, 6-bed ICU, ਇਹਨੂੰ ਹੋਰ ਅੱਗੇ ਐਕਸਪੈਂਡ ਕਰਾਂਗੇ ਅਸੀਂ। ਹੋਰ ਕੀ ਇਹਦੇ 'ਚ ਟੈਕਨੀਕਲ ਜਿਹੜੀ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਦੱਸਿਆ ਕਿ ਬੱਚੇ ਵਾਰੀ ਆ, ਹੋਰ ਕੀ ਮਤਲਬ ਇਹਦੇ ਵਿੱਚ ਟੈਕਨੀਕਲੀ ਅਪਡੇਟਿਡ ਲੋਕਾਂ ਨੂੰ ਸੁਵਿਧਾਵਾਂ? ਇਹਦੇ ਵਿੱਚ ਦੇਖੋ, ਜਦੋਂ ਕੋਈ ਤੁਹਾਡੇ ਚਾਹੇ ਹੈਡ ਇੰਜਰੀ ਹੋ ਗਈ, ਰੋਡ ਸਾਈਡ ਐਕਸੀਡੈਂਟ ਹੋ ਗਿਆ, ਸਨੇਕ ਬਾਈਟ ਹੋ ਗਈ, ਬਹੁਤ ਸਾਰੀਆਂ ਰੈਸਪੀਰੇਟਰੀ ਐਮਰਜੈਂਸੀਜ਼, ਹਾਰਟ ਅਟੈਕ ਹੋ ਗਿਆ, ਸਟ੍ਰੋਕ ਹੋ ਗਿਆ, ਬੜੀਆਂ ਸਾਰੀਆਂ ਐਮਰਜੈਂਸੀਜ਼ ਹੁੰਦੀਆਂ ਜਿੱਥੇ ਲਾਈਫ ਸਪੋਰਟ ਦੀ ਲੋੜ ਹੁੰਦੀ ਹੈ। ਜਿੱਥੇ ਲਾਈਫ ਸਪੋਰਟ ਮਿਲ ਜੇ ਵਿਦਿਨ 24, ਮਤਲਬ ਵਿਦਿਨ 1 hour, ਜਿਹਨੂੰ ਗੋਲਡਨ ਆਰ ਅਸੀਂ ਕਹਿੰਦੇ ਹਾਂ, ਤਾਂ ਬੰਦੇ ਦੀ ਜਿਹੜੀ ਜ਼ਿੰਦਗੀ ਹੈ ਉਹ ਬਚ ਜਾਂਦੀ ਹੈ, ਦੁਬਾਰਾ ਬੰਦਾ ਪ੍ਰੋਡਕਟਿਵ ਲਾਈਫ ਲੀਡ ਕਰ ਸਕਦਾ। ਉਹ ਇੱਕ ਕ੍ਰਿਟੀਕਲ ਪੀਰੀਅਡ ਹੁੰਦਾ ਜਿਹੜਾ ਪਹਿਲੇ 24 ਜਾਂ 48 ਘੰਟੇ, ਜੇ ਉਹਨੂੰ 1.5 ਘੰਟੇ ਦੇ ਵਿੱਚ ਉਹਨੂੰ ਲਾਈਫ ਸਪੋਰਟ ਮਿਲੇ, ਤਾਂ ਬੰਦੇ ਦੀ ਮਤਲਬ ਇਟ ਕੈਨ ਮੇਕ ਅ ਡਿਫਰੈਂਸ ਆਫ ਲਾਈਫ ਐਂਡ ਡੈਥ। ਤੇ ਉਹ ਫੈਸਿਲਿਟੀ ਸਾਡੇ ਕੋਲ ਜਿਹੜੀ ਹੁਣ, ਮਤਲਬ ਹੁਣ ਸਾਡੇ ਕੋਲ ਫੈਸਿਲਿਟੀ ਹੈਗੀ ਆ। ਔਰ ਕਈ ਵਾਰੀ ਕੀ ਹੁੰਦਾ ਸੀ ਕਿ ਅਸੀਂ ਪੇਸ਼ੈਂਟਾਂ ਤੋਂ PGI ਭੇਜਦੇ ਸੀ, PGI ਵੈਂਟੀਲੇਟਰ ਨਹੀਂ ਹੁੰਦਾ ਸੀ, ਉੱਥੋਂ ਪੇਸ਼ੈਂਟ ਵਾਪਸ ਆ ਜਾਂਦਾ ਸੀ ਔਰ ਉਹਨਾਂ ਨੂੰ ਪ੍ਰਾਈਵੇਟ ਹਸਪਤਾਲ ਜਾ ਕੇ, ਜਿਵੇਂ ਬੱਚਾ ਵੀ ਪ੍ਰਾਈਵੇਟ ਆਇਆ ਤੇ ਵੈਸੇ ਸਪੋਜ਼ ਟੂ ਵੀ ਚੈਰੀਟੇਬਲ ਮੈਡੀਕਲ ਕਾਲਜ ਆ, ਬਟ ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਸਾਡਾ 20-25 ਹਜ਼ਾਰ ਰੁਪਇਆ ਰੋਜ਼ ਦਾ ਖਰਚਾ ਹੁੰਦਾ ਸੀ, ਤੇ ਇੱਕ ਨੋਰਮਲ ਜਿਹੜੇ ਕੰਮ ਨੌਕਰੀ ਕਰਨ ਵਾਲੇ, ਨੌਕਰੀ ਪੇਸ਼ਾ ਵਾਲੇ ਬੰਦੇ ਉਹ ਨਹੀਂ ਅਫੋਰਡ ਕਰ ਸਕਦੇ, ਔਰ ਬੱਚੇ ਨੇ ਬੜੀ ਲੰਬੇ ਸਮਾਂ ਰਹਿਣਾ ਹੈਗਾ। ਇਸ ਤੋਂ ਅਗਲਾ ਸਾਡਾ ਅਗਲਾ ਸਟੈਪ ਇਹ ਹੋਏਗਾ ਕਿ ਅਸੀਂ ਜਿਹੜੇ ਇੱਥੋਂ ਸਟਾਫ ਟ੍ਰੇਨ ਕਰਕੇ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਟ੍ਰੇਨ ਕਰਾਂਗੇ। ਫਿਰ ਉਹਦੇ ਨਾਲ ਜਿਹੜੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਸੀਗਾ ਕਿ ਜਿਹੜੇ ਪਹਿਲਾਂ ਆਕਸੀਜਨ ਕੰਸਨਟ੍ਰੇਟਰ ਆਏ ਸੀ ਕੋਵਿਡ ਦੇ ਵਿੱਚ, ਹੁਣ ਵੈਂਟੀਲੇਟਰ ਵੀ ਆ ਗਏ, ਜਿਹੜਾ ਇਸ ਤਰ੍ਹਾਂ ਦਾ ਬੱਚਾ ਜਿਹਨੇ ਪ੍ਰੋਲੋਂਗ ਪੀਰੀਅਡ ਰਹਿਣਾ ਉਹਦੇ ਤੇ, ਤੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਵੀ ਅਸੀਂ ਜਿਹੜਾ ਵੈਂਟੀਲੇਟਰ ਦੇ ਨਾਲ ਸੁਵਿਧਾ ਦੇ ਕੇ, ਉਹਨਾਂ ਦੇ ਘਰ ਫੈਮਿਲੀ ਮੈਂਬਰਸ ਨੂੰ ਟ੍ਰੇਨਿੰਗ ਦੇ ਕੇ ਜਾਂ ਟ੍ਰੇਨ ਨਰਸਸ ਪ੍ਰੋਵਾਈਡ ਕਰਕੇ ਉਹਨਾਂ ਦੇ ਘਰ ਦੇ ਵਿੱਚ ਵੀ ਅਸੀਂ ਉਹਨਾਂ ਨੂੰ, ਤਾਂ ਕਿ ਬੰਦਾ ਆਪਣੇ ਘਰ ਦੇ ਐਟਮੋਸਫੀਅਰ 'ਚ ਰਹੇ। ਮਤਲਬ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ ਜਿੱਥੇ ਬੰਦੇ ਨੇ 1-2 ਮਹੀਨੇ 3 ਮਹੀਨੇ ਉਹਨੂੰ ਲਾਈਫ ਸਪੋਰਟ ਚਾਹੀਦੀ ਆ, ਜਾਂ ਆਕਸੀਜਨ ਚਾਹੀਦੀ ਆ, ਜਾਂ ਉਹਨੂੰ ਮਤਲਬ ਜਿਹਨੂੰ ਅਸੀਂ ਬਾਈਪੈਪ ਵੀ ਕਹਿ ਦਿੰਦੇ ਹਾਂ, ਉਹਦੇ 'ਚ ਥੋੜਾ ਜਿਹਾ ਵੈਂਟੀਲੇਟਰ ਤੋਂ ਘੱਟ ਹੁੰਦਾ, ਉਹਦੇ 'ਚ ਆਕਸੀਜਨ ਚਾਹੀਦੀ ਜਾਂ ਹੋਰ ਕੋਈ ਸਪੋਰਟ ਚਾਹੀਦੀ। ਇਸ ਤਰ੍ਹਾਂ ਦੀਆਂ ਅਸੀਂ ਜਿਹੜੀਆਂ ਹੈਗੀਆਂ ਉਹ ਪੈਲੀਏਟਿਵ ਕੇਅਰ ਦੇ ਵਿੱਚ ਅਸੀਂ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਹੈਗੀਆਂ, ਜਿਵੇਂ ਬੱਚੇ ਨੂੰ ਵੀ ਆਈ ਵੁੱਡ ਸੇ ਕਿ ਉਹਨੂੰ ਪੈਲੀਏਟਿਵ ਕੇਅਰ ਚਾਹੀਦੀ ਆ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਇਲਾਵਾ ਹੋਰ ਵੀ ਪੰਜਾਬ ਦੇ ਕਿਹੜੇ ਕਿਹੜੇ ਹਸਪਤਾਲ ਦੇ ਵਿੱਚ ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ? ਇਹ ਸਭ ਤੋਂ ਪਹਿਲਾਂ ਅਸੀਂ ਮਾਤਕਸ਼ਿਲੇ 'ਚ ਕੀਤਾ ਸੀਗਾ, ਸਾਡੇ ਜਿੰਨੇ ਡਿਸਟ੍ਰਿਕਟ ਹਸਪਤਾਲ ਆ ਸਾਰਿਆਂ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ ਔਰ ਜਿਹੜੀ ਲਾਈਫ ਸਪੋਰਟ ਦੇ ਨਾਲ ਸਾਡੇ ਜਿਹੜੇ ਬੈਡਸ ਹੋਣਗੇ, ਤਾਂ ਕਿ ਲੋਕਾਂ ਨੂੰ, ਜਿਵੇਂ ਤੁਸੀਂ ਪ੍ਰਾਈਵੇਟ ਹਸਪਤਾਲ ਜਾਂਦੇ ਹੋ, 25-30 ਹਜ਼ਾਰ ਰੁਪਇਆ ਰੋਜ਼ ਦਾ ਖਰਚਾ ਹੁੰਦਾ, ਤੇ ਜੇ ਬੰਦੇ ਨੂੰ ਉੱਥੇ 15-20 ਦਿਨ ਮਹੀਨਾ ਰਹਿਣਾ ਪੈ ਜਾਵੇ, ਤੇ ਉਹਨਾਂ ਦੇ ਘਰ ਦੇ ਕਈ ਵਾਰੀ ਨਾ ਕੜੀਆਂ ਤੱਕ ਵਿਕ ਜਾਂਦੀਆਂ, ਉਹਨਾਂ ਨੂੰ ਕਰਜ਼ਾ ਲੈਣਾ ਪੈ ਜਾਂਦਾ, ਆਪਣੀ ਪ੍ਰੋਪਰਟੀ ਵੇਚਣੀ ਪੈ ਜਾਂਦੀ ਹੈ, ਲੋਕਾਂ ਨੂੰ ਆਊਟ ਆਫ ਪਾਕਟ ਐਕਸਪੈਂਸਿਸ ਕਰਕੇ ਕਰਜ਼ਾ ਹੀ ਨਾ ਆਉਣਾ ਪਵੇ ਪੰਜਾਬ ਦੇ ਵਿੱਚ। ਇਹ ਮਾਨ ਸਰਕਾਰ ਦੀ ਕਮਿਟਮੈਂਟ ਹੈ ਔਰ ਅਸੀਂ ਉਹਦੇ ਵਾਸਤੇ ਕੰਮ ਕਰ ਰਹੇ ਹਾਂ, ਤੇ ਇਹਦੀ ਇਨੋਗਰੇਸ਼ਨ ਹੋਏਗੀ ਜੀ। ਇਸ ਤੋਂ ਬਾਅਦ ਹੌਲੀ ਹੌਲੀ ਸਾਰੇ ਡਿਸਟ੍ਰਿਕਟ ਹੈਡਕੁਆਰਟਰ ਤੇ ਜਿਹੜੇ ਹੈਗੇ ਆ ਉਹ ICU ਕੋਲ। ਠੀਕ ਹੈ, ਇੰਟੈਂਸਿਵ ਕੇਅਰ ਯੂਨਿਟ ਹੈ ਹੁਣ ਪੰਜਾਬ ਦੇ ਕਈ ਜਿਹੜੇ ਹੈਗੇ ਉਹ ਜ਼ਿਲ੍ਹਿਆਂ ਦੇ ਵਿੱਚ। ਇੰਟੈਂਸਿਵ ਕੇਅਰ ਯੂਨਿਟ ਦੀ ਅਸੀਂ ਗੱਲ ਕਰ ਲਈਏ, ਜਿੱਦਾਂ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਆ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕਈ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ ਜਿਹੜਾ ਕੰਮ ਕੀਤਾ ਜਾ ਰਿਹਾ, ਚਾਹੇ ਉਹ ਵੈਂਟੀਲੇਟਰਸ ਦੀ ਗੱਲ ਹੋਵੇ, ਚਾਹੇ ਉਹ ਜਿਹੜੇ 6-bed ਹੋਰ ਵੀ ਕਈ ਬੈਡਸ ਨੂੰ ਲੈ ਕੇ ਇਹਦੇ ਵਿੱਚ ਪੂਰਾ ਕੀਤਾ ਜਾ ਰਿਹਾ। ਇਹ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਹਾਲਾਂਕਿ ਇਹਦੀ ਪੂਰਾ ਇੰਟੈਂਸਿਵ ਕੇਅਰ ਯੂਨਿਟ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਗਈ। 6-bed ਦਾ ਇਹ ਇੰਟੈਂਸਿਵ ICU ਬਣਾਇਆ ਗਿਆ ਔਰ ਅਪਡੇਟਿਡ, ਕਿਉਂਕਿ ਪ੍ਰਾਈਵੇਟ ਜੇ ਅਸੀਂ ਗੱਲ ਕਰ ਲਈਏ ਕਿ ਪ੍ਰਾਈਵੇਟ ਜੇਕਰ ਜਾਂਦੀ ਹੈ ਤਾਂ ਕਈ ਜਿਹੜਾ ਖਰਚਾ ਜਾਂ ਫਿਰ ਕਈ ਜਿਹੜੇ ਕਾਫੀ ਜ਼ਿਆਦਾ ਖਰਚਾ ਆਉਂਦਾ ਹੈ, ਕਿਉਂਕਿ ਜਿਹੜੀ ਵੀ ਸੀਰੀਅਸ ਇੰਜਰੀਜ਼ ਹੁੰਦੀ ਹੈ ਜਾਂ ਫਿਰ ਹੈਡ ਇੰਜਰੀਜ਼ ਹੁੰਦੀ ਹੈ ਉਹਨੂੰ ਲੈ ਕੇ ਕਈ ਚੀਜ਼ਾਂ ਨੂੰ ਲੈ ਕੇ ਰੇਂਗਦੀ ਹੋਈ ਨੇ, ਤਾਂ ਕਿਤੇ ਨਾ ਕਿਤੇ ਕਾਫੀ ਚੀਜ਼ਾਂ ਨੂੰ ਲੈ ਕੇ ਇਹਦੇ ਵਿੱਚ
ਜਿਹੜਾ ਆਉਣ ਵਾਲੇ ਸਮੇਂ 'ਚ ਵੀ ਪੰਜਾਬ ਦੇ ਕਈ ਹੋਸਪਿਟਲ ਦੇ ਵਿੱਚ ਇਹਦੀ ਸੁਵਿਧਾਵਾਂ ਜਿਹੜੀ ਉਹ ਦਿੱਤੀ ਜਾਵੇਗੀ। ਅਤੇ ਅੱਜ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਉਹ ਇੱਥੇ ਪਹੁੰਚੇ ਸੀਗੇ ਅਤੇ ਪੂਰਾ ਜਾਇਜ਼ਾ ਲਿੱਤਾ ਗਿਆ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ। ਹੋਰ ਅਪਡੇਟਿਡ ਆਉਣ ਵਾਲੇ ਸਮੇਂ 'ਚ ਵੱਡੇ ਜਿਹੜੇ ਪੰਜਾਬ ਦੇ ਹੋਸਪਿਟਲਸ ਨੇ ਉਹਦੇ ਵਿੱਚ ਜਿਹੜਾ ਹੈਗਾ ਉਹ ਕੀਤਾ ਜਾਏਗਾ। ਮੋਹਾਲੀ ਤੋਂ ਕੈਮਰਾਮੈਨ ਵਿਨੋਦ ਕੁਮਾਰ ਨਾਲ ਮਨੋਜ ਰਾਠੀ ਦੀ ਜਿਹੜੀ ਪੰਜਾਬ।